ਹਾਂਜੀ ਰੈਡੀ ਸਟਾਰਟ ਲਿਖਣਾ ਸਾਡੇ ਅੰਦਰ ਚੱਲ ਰਹੀ ਖਿਆਲਾਂ ਦੀ ਖੇੜ ਹੈ ਡੰਡੀ ਅੰਦਰ ਚੱਲ ਰਹੀ ਖਿਆਲਾਂ ਨੂੰ ਅੱਖਰਾਂ ਸ਼ਬਦਾਂ ਰਾਹੀਂ ਪੰਨਿਆਂ ਤੇ ਵਖੀਰ ਦੇਣਾ ਹੀ ਲਿਖਣਾ ਨਹੀਂ ਸਗੋਂ ਤਰਤੀਬ ਖੂਬਸੂਰਤੀ ਸ਼ੁੱਧਤਾ ਸਾਰਥਕਤਾ ਦਾ ਸ਼ਬਦਾਂ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਡੈਂਡੀ ਜੇਕਰ ਕਿਸੇ ਇੱਕ ਇਨਸਾਨ ਰਾਹੀ ਪੰਨਿਆਂ ਤੇ ਉਕੇਰੇ ਸ਼ਬਦ ਕਿਸੇ ਦੂਜੇ ਇਨਸਾਨ ਦੀ ਮਾਇੂਸ ਜ਼ਿੰਦਗੀ ਵਿੱਚ ਹਾਸਿਆਂ ਦੀ ਖੁਸ਼ਬੂ ਭਰ ਦੇਣ ਤਾਂ ਉਹ ਉਕੇਰੇ ਸ਼ਬਦ ਅਤੇ ਸ਼ਬਦਾਂ ਨੂੰ ਉਕੇਰਨ ਵਾਲਾ ਦੋਨੋਂ ਹੀ ਅਮਰ ਹੋ ਜਾਂਦੇ ਹਨ ਚਰਨਜੀਵੀ ਹੋ ਜਾਂਦੇ ਹਨ ਡੈਂਡੀ ਸ਼ਬਦਾਂ ਵਿੱਚ ਜ਼ਿੰਦਗੀ ਦੇ ਤਖਤ ਨੂੰ ਪਟਾ ਕੇ ਰੱਖ ਦੇਣ ਦੀ ਤਾਕਤ ਸਮੋਈ ਹੁੰਦੀ ਹੈ ਡੰਡੀ ਸ਼ਬਦ ਮੌਤ ਨੂੰ ਜੀਵਨ ਵਿੱਚ ਬਦਲ ਦਿੰਦੇ ਹਨ ਡੰਡੀ ਬੇਰੰਗ ਜ਼ਿੰਦਗੀਆਂ ਨੂੰ ਰੰਗ ਮਹਈਆ ਕਰਵਾਉਂਦੇ ਹਨ ਸ਼ਬਦ ਡੰਡੀ ਸ਼ਬਦ ਜ਼ੁਬਾਨ ਬਦਲ ਦਿੰਦੇ ਹਨ ਪਰ ਸ਼ਰਤ ਇਹ ਹੈ ਕਿ ਲਿਖੇ ਜਾਂ ਬੋਲੇ ਜਾਣ ਵਾਲੇ ਸ਼ਬਦ ਸ਼ੁੱਧ ਅਤੇ ਸਾਰਥਿਕ ਹੋਣ ਡੰਡੀ ਆਪਣੇ ਖਿਆਲਾਂ ਦੀ ਪਰਵਾਜ਼ ਅਸਮਾਨ ਤੱਕ ਲੈ ਕੇ ਜਾਓ ਅਤੇ ਤਾਰਿਆਂ ਵਰਗੇ ਸ਼ਬਦਾਂ ਨੂੰ ਚੁਣ-ਚੁਣ ਕੇ ਪੰਨਿਆਂ ਤੇ ਜੜ ਦਿਓ ਤਾਂ ਜੋ ਇਨ੍ਹਾਂ ਸ਼ਬਦਾਂ ਦੀ ਲੋ ਕਿਸੇ ਦੀਆਂ ਅੱਖਾਂ ਦੀ ਲੋ ਬਣ ਕੇ ਉਹਨਾਂ ਨੂੰ ਸੰਸਾਰ ਵਿਖਾਵੇ ਡੰਡੀ ਪੈਰਾ ਸ਼ਬਦ ਹੀ ਮਲਾਪ ਹੁੰਦੇ ਹਨ ਅਤੇ ਸ਼ਬਦ ਹੀ ਬਿਰਹਾ ਹਨ ਡੰਡੀ ਮਿੱਠੇ ਤੇ ਪਿਆਰੇ ਸ਼ਬਦ ਮੁਹੱਬਤ ਦਾ ਅਗਾਜ ਹਨ ਅਤੇ ਕੌੜੇ ਮਾੜੇ ਤੇ ਰੁੱਖੇ ਸ਼ਬਦ ਦਰਾਣਾ ਦਾ ਅਗਾਜ ਹਨ ਜੋ ਹੌਲੀ-ਹੌਲੀ ਟੁੰਗੀਆਂ ਖਾਈਆਂ ਬਣ ਜਾਂਦੀਆਂ ਹਨ ਫਿਰ ਜਿਨ੍ਹਾਂ ਨੂੰ ਭਰਨਾ ਆਸਾਨ ਨਹੀਂ ਹੁੰਦਾ ਡੰਡੀ ਗੁੱਸੇ ਵਿੱਚ ਸਾਡੀ ਜ਼ੁਬਾਨ ਤੇ ਸਾਡਾ ਕਾਬੂ ਨਹੀਂ ਰਹਿੰਦਾ ਅਤੇ ਅਸੀਂ ਸਾਲਾਂ ਦੀ ਮਿਹਨਤ ਨਾਲ ਉਹ ਸਾਰੀਆਂ ਰਿਸ਼ਤਿਆਂ ਦੀਆਂ ਕੰਧਾਂ ਨੂੰ ਪਲਾਂ ਵਿੱਚ ਢਾਹ ਦਿੰਦੇ ਹਾਂ ਕਿਉਂਕਿ ਗੁੱਸੇ ਵਿੱਚ ਬੋਲੇ ਮਾੜੇ ਸ਼ਬਦ ਸਾਡੇ ਰਿਸ਼ਤਿਆਂ ਦੀਆਂ ਨੀਹਾਂ ਨੂੰ ਹੀ ਖੋਖਲਾ ਕਰ ਦਿੰਦੇ ਹਨ ਜਿਨ੍ਹਾਂ ਤੇ ਇਹ ਕੰਧਾਂ ਉਸਾਰੀਆਂ ਗਈਆਂ ਹਨ ਡੰਡੀ ਪੇਰਾ ਸ਼ਬਦਾਂ ਦੀ ਪਟਾਰੀ ਛੋਟੀ ਜਹੀ ਨਹੀਂ ਸਗੋਂ ਬਹੁਤ ਵਿਸ਼ਾਲ ਹੈ ਜਿਸ ਵਿੱਚ ਸ਼ਬਦਾਂ ਦੀ ਤਦਾਦ ਬਹੁਤ ਵੱਡੀ ਹੈ ਡੰਡੀ ਪਰ ਇਹਨਾਂ ਦੀ ਵਰਤੋਂ ਸਾਡੀ ਸੂਝ ਅਤੇ ਸਿਆਣਪ ਤੇ ਨਿਰਪਰ ਕਰਦੀ ਹੈ ਡੰਡੀ ਕਿਸੇ ਦਾ ਦਿਲ ਦਿਖਾਉਣ ਵਾਲੀ ਸ਼ਬਦਾਂ ਤੋਂ ਹਮੇਸ਼ਾ ਗੁਰੇਜ਼ ਕਰੋ ਡੰਡੀ ਮੁਹੱਬਤ ਕਰੋ ਮੁਹੱਬਤ ਬੰਡੋ ਤੇ ਮੁਹੱਬਤ ਮਾਣੋ ਡੰਡੀ ਆਪਣੇ ਪਿਆਰੇ ਸ਼ਬਦਾਂ ਦਾ ਜਾਦੂ ਪੂਰੀ ਦੁਨੀਆ ਵਿੱਚ ਵਖੇਰ ਦਿਓ ਡੰਡੀ ਚੰਗੇ ਸ਼ਬਦਾਂ ਨੂੰ ਦੀਪ ਬਣਾ ਕੇ ਦੁਨੀਆ ਤੋਂ ਭੈੜੇ ਸ਼ਬਦਾਂ ਦਾ ਹਨੇਰਾ ਦੂਰ ਕਰ ਦਿਓ ਅਤੇ ਇਸ ਦੁਨੀਆ ਦਾ ਕੋਨਾ ਕੋਨਾ ਚੰਗੇ ਸ਼ਬਦਾਂ ਦੀ ਚਾਨਣ ਨਾਲ ਭਰ ਉਹ ਡੰਡੀ ਪੈਰਾ ਮੁਹੱਬਤ ਵੀ ਇੱਕ ਸ਼ਬਦ ਹੈ ਜੋ ਵੇਖਣ ਵਿੱਚ ਛੋਟਾ ਪਰ ਬਹੁਤ ਵੱਡੇ ਅਰਥਾਂ ਦਾ ਧਣੀ ਹੈ ਡੰਡੀ ਮੁਹੱਬਤ ਵੇਸ਼ਕ ਵਿਖਾਈ ਨਹੀਂ ਦਿੰਦੀ ਪਰ ਸਾਡੇ ਸਬਣਾ ਦੇ ਦਿਲਾਂ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਇਹ ਜ਼ਰੂਰ ਵਾਸ ਕਰਦੀ ਹੈ ਜਿਸ ਨੂੰ ਕਦੇ ਅਸੀਂ ਤੱਕਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਡੰਡੀ ਜੇਕਰ ਸਵਣਾ ਦੇ ਦਿਲ ਮੁਹੱਬਤ ਨਾਲ ਪਰ ਜਾਣ ਤਾਂ ਇਹ ਦੁਨੀਆ ਕਿੰਨੀ ਸੋਹਣੀ ਹੋ ਜਾਵੇ ਡੰਡੀ ਕੋਈ ਵੈਰ ਈਰਖਾ ਨਹੀਂ ਹੋਵੇਗੀ ਤੇ ਨਾ ਹੀ ਕਿਸੇ ਦੇ ਦਿਲ ਨੂੰ ਕੋਈ ਸੱਟ ਪਹੁੰਚੇਗੀ ਡੰਡੀ ਮੁਹੱਬਤ ਤਾਂ ਰੂਹਾਂ ਦਾ ਮੇਲ ਹੈ ਇਨਸਾਨੀਅਤ ਹੈ ਜੋ ਰੰਗ ਰੂਪ ਜਾਤ ਨਹੀਂ ਵੇਖਦੀ ਡੰਡੀ ਆਪਣਾ ਲਿਖਿਆ ਤੇ ਬੋਲਿਆ ਜਾਣ ਵਾਲਾ ਹਰ ਸ਼ਬਦ ਮੁਹੱਬਤ ਨਾਲ ਲਵਰੇਜ ਰੱਖੋ ਡੰਡੀ ਸਟਾਪ